ਕੀ ਤੁਸੀਂ ਕਦੇ ਸੋਚਿਆ ਹੈ ਕਿ ਯਾਤਰੀ ਜਹਾਜ਼ ਵਿੱਚ ਪੈਰਾਸੂਟ ਕਿਉਂ ਨਹੀਂ ਦਿੱਤੇ ਜਾਂਦੇ? ਜੇਕਰ ਯਾਤਰੀ ਜਹਾਜ਼ ਵਿੱਚ ਪੈਰਾਸੂਟ ਹੋਣ ਤਾਂ ਕਈ ਜਾਨਾਂ ਬਚਾਈਆਂ ਜਾ ਸਕਦੀਆਂ ਸਨ, ਜਾਂ ਜੋ ਹੁਣ ਤੱਕ ਵੱਡੇ ਵੱਡੇ ਹਾਦਸਿਆਂ ਵਿੱਚ ਜਾਨਾਂ ਗਈਆਂ ਹਨ ਉਹ ਜਾਨਾਂ ਬਚਾਈਆਂ ਜਾ ਸਕਦੀਆਂ ਸਨ। ਪਰ ਇਸ ਪਿੱਛੇ ਕਈ ਕਾਰਨ ਨੇ। ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਪੈਰਾਸੂਟ ਦਾ ਵਜ਼ਨ ਬਹੁਤ ਹੁੰਦਾ ਹੈ। ਜੇਕਰ ਹਰ ਇੱਕ ਯਾਤਰੀ ਨੂੰ ਪੈਰਾਸੂਟ ਮੁਹੱਈਆ ਕਰਾ ਦਿੱਤੇ ਜਾਣ ਤਾਂ ਪੈਰਾਸੂਟ ਦਾ ਹੀ ਵਜ਼ਨ ਇੰਨਾ ਵੱਧ ਜਾਵੇਗਾ ਜਿਸ ਨਾਲ ਜਹਾਜ਼ ਵਿੱਚ ਤੇਲ ਦੀ ਖਪਤ ਬਹੁਤ ਜ਼ਿਆਦਾ ਵੱਧ ਜਾਵੇਗੀ। ਅਤੇ ਦੂਜਾ, ਪੈਰਾਸੂਟ ਮਹਿੰਗਾ ਹੋਣ ਕਾਰਨ ਟਿਕਟ ਵੀ ਬਹੁਤ ਜ਼ਿਆਦਾ ਮਹਿੰਗੀ ਹੋ ਜਾਵੇਗੀ, ਜੋ ਕਿ ਸੰਭਵ ਨਹੀਂ ਹੋ ਸਕਦਾ। ਅਤੇ ਇੱਕ ਹੋਰ ਕਾਰਨ ਇਹ ਹੈ ਕਿ ਹਰੇਕ ਬੰਦੇ ਨੂੰ ਪੈਰਾਸੂਟ ਨੂੰ ਉਡਾਉਣ ਦੀ ਟ੍ਰੇਨਿੰਗ ਨਹੀਂ ਹੁੰਦੀ, ਜਦਕਿ ਪੈਰਾਸੂਟ ਉਡਾਉਣ ਲਈ ਟ੍ਰੇਨਿੰਗ ਦੀ ਸਖ਼ਤ ਜ਼ਰੂਰਤ ਹੁੰਦੀ ਹੈ, ਜੋ ਕਿ ਹਰੇਕ ਯਾਤਰੀ ਨੂੰ ਨਹੀਂ ਹੋਵੇਗੀ।